ਦੁਹਾਈ ਏ ਤੇਰੀ ਕਿ ਦੁਨੀਆ ਨੇ ਆਪਣਾ ਚਲਣ ਵੇਚ ਛੱਡਿਆ, ਦਿੱਤੇ ਮਾਲੀ ਬਣ ਕੇ ਬੁਲਬੁਲ ਨੂੰ ਵੀ ਧੋਖੇ, ਬਹਾਰਾਂ ਜਦ ਆਈਆਂ ਚਮਨ ਵੇਚ ਛੱਡਿਆ, ਕਫਸ ਦੇ ਅਸੀਰਾਂ ਨੂੰ ਮਜਬੂਰ ਪਾ ਕੇ ਵਿਖਾਂਦੇ ਨੇ ਸਯਾਦ ਕੀ ਤਮਾਸ਼ੇ, ਕਦੀ ਮਸਤ ਗੁੰਚੇ ਦੀ ਖੁਸ਼ਬੋ ਚੁਰਾ ਲਈ, ਕਿਸੇ ਫੁੱਲ ਦਾ ਨਾਜ਼ੁਕ ਬਦਨ ਵੇਚ ਛੱਡਿਆ, ਕੀਤੇ ਨੇ ਸੋ ਦੇ ਅਜਬ ਜ਼ਿੰਦਗੀ ਦੇ, ਜਨਾਜ਼ੇ ਖਰੀਦੇ ਕਫਨ ਵੇਚ ਛੱਡਿਆ। ਉੱਚੇ ਮੁੜੇ ਤੇ ਬੈਠੇ ਪ੍ਰਧਾਨ ਜੀ ਤੇ ਮੁਖਮਾਨ ਜੀ, ਅੱਜ ਦੀ ਹੱਕ ਸੱਚ ਦੀ ਪਰਿਆ ਵਿੱਚ ਜਿਹੜੀ ਕੁੰਡੀ ਵੇਰਵੇ ਲਈ ਰੱਖੀ ਗਈ ਹੈ, ਉਹਦੇ ਅੱਖਰ ਕੁਝ ਇੰਜ ਨੇ ਵੀ ਸਾਨੂੰ ਸਾਡੇ ਵੱਡੇ ਮਾਰ ਗਏ। ਪ੍ਰਧਾਨ ਜੀ, ਧਰਤੀ ਮਾਂ ਦੀ ਹਿੱਕ ਤੇ ਲੋਟੇ ਤੇ ਲਿਫਾਫੇ ਮੂੰਹ ਦਲਦੇ ਰਹੇ, ਧਰਤੀ ਮਾਂ ਦਾ ਦਿਲ ਟੋਟੇ ਹੋ ਗਿਆ ਤੇ ਇਹਦੀਆਂ ਹੱਡੀਆਂ ਚੋਂ ਗੁੱਦਾ ਕੱਢ ਕੇ ਲੋਕਾਂ ਨੇ ਕਿਤੇ ਮਹਿਲ ਬਣਾਏ ਤੇ ਕਿਤੇ ਸਵਿਟਜ਼ਰਲੈਂਡ ਦੇ ਬੈਂਕਾਂ ਨੂੰ ਭਰਿਆ। ਜਦੋਂ ਮੈਂ ਇਹ ਦੇਖਿਆ ਵੀ ਇਸ ਧਰਤੀ ਮਾਂ ਦੇ ਸਿਰ ਤੋਂ ਹਯਾ ਦੀ ਚਾਦਰ ਲਾਣ ਵਾਲੇ ਇਹਦੇ ਕੰਨਾਂ ਦੀਆਂ ਵਾਲੀਆਂ ਤੇ ਨੱਕ ਚੋਂ ਕੋਕੇ ਨੂੰ ਵੀ ਲਾ ਲੈਣਾ ਚਾਹੁੰਦੇ ਨੇ, ਤੇ ਮੇਰੇ ਦਿਲ ਵਿੱਚੋਂ ਇੱਕੋ ਹੂਕ ਉੱਠੀ ਵੀ ਸਾਨੂੰ ਸਾਡੇ ਵੱਡੇ ਮਾਰ ਗਏ। ਪ੍ਰਧਾਨ ਜੀ, ਅੱਜ ਦੀ ਕੁੰਡੀ 16 ਨੇ ਸੱਚ, ਵੱਡਾ ਉਹ ਜਿਹੜਾ ਸੱਚ ਬੋਲੇ ਭਾਵੇਂ ਸੂਲੀ ਚੜਨਾ ਪੈ ਜਾਵੇ, ਵੱਡਾ ਉਹ ਜਿਹਨੇ ਆਪ ਭੁੱਖ ਕੱਟੀ ਤੇ ਆਪਣੀ ਰਿਆਇਆ ਜੁਝਾ ਦਿੱਤੀ, ਜਿਹਨੇ ਮੁਲਕ ਤੋਂ ਖਰਾਜ ਨਾ ਲਿਆ ਜਾਵੇ ਸਗੋਂ ਜਿਜ਼ੀਆ ਤੇ ਲਗਾਮ ਦਿੱਤਾ ਜਾਵੇ, ਜਿਹੜਾ ਇਸਲਾਮ ਦੀਆਂ ਸੱਚੀਆਂ ਗੱਲਾਂ ਦਾ ਜਾਣੂ ਹੋਵੇ, ਜਿਹਨੂੰ ਸਾਦਿਕ ਤੇ ਅਮੀਨ ਆਖਿਆ ਜਾਵੇ, ਜਿਹੜਾ ਫਿਰਾਤ ਦੇ ਕਿਨਾਰੇ ਭੁੱਖੀ ਮਰਨ ਵਾਲੀ ਬੱਕਰੀ ਦਾ ਵੀ ਧਿਆਨ ਰੱਖੇ, ਜਿਹੜਾ ਬੋਲੇ ਤੇ ਸਿੱਦੀਕ ਹੋ ਜਾਵੇ, ਜਿਹੜਾ ਫਰਮਾਏ ਤੇ ਫਾਰੂਕ ਹੋ ਜਾਵੇ, ਜਿਹੜਾ ਲਲਕਾਰੇ ਤੇ ਸ਼ੇਰੇ ਖੁਦਾ ਹੋ ਜਾਵੇ, ਜਿਹੜਾ ਤਲਵਾਰ ਚੁੱਕੇ ਤੇ ਸੈਫੁੱਲਾ ਹੋ ਜਾਵੇ, ਜਿਹੜਾ ਇਸ਼ਾਰਾ ਕਰੇ ਤੇ 313 ਹਜ਼ਾਰਾਂ ਦੇ ਮੁਕਾਬਲੇ ਚ ਨਿਕਲਾਂ, ਜਿਹੜਾ ਗਾਲਾਂ ਤੋਂ ਸੁਣ ਕੇ ਵੀ ਦਵਾਵਾਂ ਦੇਵੇ, ਜਿਹੜਾ ਨਫ਼ਰਤਾਂ ਦੇ ਸੋਮਨਾ ਚਾਂਦੀ ਤਾਕਤ ਰੱਖਦਾ ਹੋਵੇ, ਤੇ ਜਿਹੜਾ ਰਾਤਾਂ ਨੂੰ ਉੱਠ ਉੱਠ ਕੇ ਆਪਣੀ ਰਿਆਇਆ ਦੀ ਖਬਰ ਗਿਰੀ ਕਰਦਾ ਹੋਵੇ। ਪਰ ਅੱਜ ਦੇ ਵੱਡੇ, ਅੱਜ ਦੁਨੀਆ ਦੇ ਅਮਨ ਨੂੰ ਅਮਨ ਦੇ ਡਾਕੂ ਲੁੱਟਣ, ਫੁੱਲਾਂ ਨੂੰ ਪਏ ਅੱਗ ਵਿੱਚ ਸੁੱਟਣ, ਦੁਨੀਆ ਦੇ ਕੋਨੇ ਕੋਨੇ ਅੰਦਰ ਅੰਨੀ ਪਾਵਣ, ਹੱਕ ਵਾਲਿਆਂ ਦਾ ਹੱਕ ਦਬਾਵਣ, ਇਨਸਾਨਾਂ ਨੂੰ ਲੁੱਟਦੇ ਜਾਵਣ, ਵੱਡੇ ਵੱਡੇ ਅਮਨ ਪੁਜਾਰੀ ਤੀਰਤੇ ਬੇ ਵੈਰਤ ਨੇ ਜਿੰਨੇ ਇਸ ਗਰੋਹ ਵਿੱਚ ਜਲਦੇ ਜਾਵਣ ਤੇ ਖੁੱਲਮ ਖੁੱਲਾ ਜ਼ੁਲਮ ਕਮਾਵਣ, ਆਪਣੀ ਅੰਨੀ ਖੋਨ ਤੇ ਕੋਚੇ ਖੁਸ਼ੀਆਂ ਨਾਲ ਧਮਾਲਾਂ ਪਾਵਣ। ਪ੍ਰਧਾਨ ਜੀ, ਸ਼ਾਲਾ ਸੁਖੀ ਵਸੋ, ਸਿਆਪਾ ਇਸ ਗੱਲ ਦਾ ਭਈ ਬੰਦਾ ਵੱਡਾ ਕਿਹਨੂੰ ਆਖੇ, ਕਦੀ ਚੋਰ ਕਦੀ ਚਤਰ, ਆਪੇ ਕਾਨੂੰਨ ਤੋੜਨ ਵਾਲੇ ਵੀ ਤੇ ਬਣਾਉਣ ਵਾਲੇ ਵੀ ਹੈ, ਇੱਜ਼ਤਾਂ ਦੇ ਰਾਖੇ ਵੀ ਤੇ ਲੁੱਟ ਪਾਉਣ ਵਾਲੇ ਵੀ ਹੈ, ਆਪ ਅਸਾਮੀਆਂ ਖਾਲੀ ਕਰਕੇ ਆਪਣੇ ਸਖੀਆਂ ਵਿੱਚ ਵਰਤਾਉਣ ਵਾਲੇ ਵੀ ਹੈ, ਡਾਕੇ ਮਰਵਾਉਣ ਵਾਲੇ ਵੀ ਤੇ ਡਾਕੂਆਂ ਨੂੰ ਬਚਾਉਣ ਵਾਲੇ ਵੀ ਹੈ, ਰਿਸ਼ਵਤ ਲੈਣ ਵਾਲੇ ਵੀ ਤੇ ਰਿਸ਼ਵਤ ਲੈਣ ਵਾਲਿਆਂ ਨੂੰ ਬਚਾਉਣ ਵਾਲੇ ਵੀ ਹੈ, ਕਮਿਸ਼ਨ ਲੈਣ ਵਾਲੇ ਵੀ ਤੇ ਕਮਿਸ਼ਨ ਮਾਫੀਆ ਚਲਾਉਣ ਵਾਲੇ ਵੀ ਹੈ, ਤੇ ਭੋਲੀ ਆਵਾਮ ਨੂੰ ਬਰਬਾਦ ਕਰਕੇ ਮਗਰਮੱਛ ਦੇ ਅਥਰੂ ਵਾਣ ਵਾਲੇ ਵੀ ਹੈ। ਮੁੱਕਦੀ ਗੱਲ, ਬੰਦੂਕਾਂ ਚਲਾਉਣ ਵਾਲੇ ਵੀ ਹੈ, ਬੰਬ ਬਣਾਉਣ ਵਾਲੇ ਵੀ ਹੈ, ਚੋਰੀਆਂ ਕਰਵਾਉਣ ਵਾਲੇ ਵੀ ਹੈ, ਡਾਕੇ ਮਰਵਾਉਣ ਵਾਲੇ ਵੀ ਹੈ, ਚੀਫ ਜਸਟਿਸ ਨੂੰ ਬਾਲਾ ਤੋਂ ਫੜ ਕੇ ਅਸਤੀਫਾ ਦਿਵਾਉਣ ਵਾਲੇ ਵੀ ਹੈ, ਸੁਪਰੀਮ ਕੋਰਟ ਤੇ ਹਮਲੇ ਕਰਵਾਉਣ ਵਾਲੇ ਵੀ ਹੈ, ਕੈਰੀ ਲੋਗਨ ਬਿੱਲ ਪਾਸ ਕਰਵਾਉਣ ਵਾਲੇ ਵੀ ਹੈ, ਐਲਆਰਓ ਤੋਂ ਫਾਇਦਾ ਚੁੱਕਣ ਵਾਲੇ ਵੀ ਹੈ, ਬੇੜੀਆਂ ਡੁਬਾਉਣ ਵਾਲੇ ਵੀ ਹੈ, ਤੇ ਜਵਾਨਾਂ ਦੇ ਹੱਥਾਂ ਚੋਂ ਕਿਤਾਬਾਂ ਖੋ ਕੇ ਕਲਾਸ਼ਨ ਕੋਫਾ ਫੜਾਉਣ ਵਾਲੇ ਵੀ ਹੈ, ਕਿਤੇ ਧੌਣ ਪੁਲਿਸ ਸਰਕਾਰ ਦੀਏ, ਕਿਤੇ ਧਾਂਗਲੀ ਮਾਲ ਪਟਵਾਰ ਦੀਏ, ਇੰਜ ਹੱਡੀਆਂ ਚ ਕਲਪੇ ਜਾਨ ਮੇਰੀ ਜਿਵੇਂ ਭਾਈ ਵਿੱਚ ਕੂੰਜ ਕੁਰਲਾਂਦੀ ਏ, ਚੰਗਾ ਸ਼ਾਹ ਬਣਾਇਆ ਰੱਬ ਸਾਈਆਂ, ਪੌਲੇ ਖਾਂਦਿਆਂ ਵਾਰ ਨਾ ਆਉਂਦੀ ਏ।
ਵਰਦਾਨ ਜੀ ਅੱਜ ਕੁੱਤੀ ਚੋਰ ਨਾਲ ਗਲੀ ਹੋਈ ਹੈ ਪਹਿਰੇਦਾਰ ਆਪ ਡਾਕੂ ਹੈ ਚੋਰਾਂ ਨੇ ਪੁਲਿਸ ਦੀ ਗੱਡੀ ਬੰਦ ਹੋਈ ਹੈ ਕਾਤਲ ਅਦਾਲਤ ਲਾ ਕੇ ਬਹਿ ਗਏ ਨੇ ਲੁਟੇਰੇ ਰਾਸ਼ਨ ਦੀ ਤਕਸੀਮ ਦੇ ਮਾਲਿਕ ਨੇ ਸਾਡੇ ਰਾਖੀਆਂ ਲੁਟੇਰੇ ਨੇ ਛੋਲਿਆਂ ਦੀ ਰਾਖੀ ਪਕੜਾ ਬਹਿ ਗਿਆ ਹੈ ਸਾਡੀ ਤਕਦੀਰ ਦੇ ਵੀਰ ਸਾਮਰਾ ਜੀ ਐਚ ਐਸ ਨੇ ਇਨਸਾਨਾਂ ਦੀ ਫਰੋਖ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਹੱਥਾਂ ਦਾ ਮੁਕੱਦਰ ਹੈ ਹਨੇਰ ਪੈ ਗਿਆ ਲੋਕੋ ਹਨੇਰ ਰੋੜ ਗਏ ਨੇ ਖਵਾਬ ਸੋਹਣੇ ਗਮਾ ਦੇ ਚਨਾਬ ਵਿੱਚ ਖੁੱਬ ਗਏ ਨੇ ਲੋਕੀ ਭੁੱਖ ਨੰਗ ਦੇ ਅਜ਼ਾਬ ਵਿੱਚ ਫੇਰਦੇ ਡਾਕੂ ਬੈਠੇ ਸਾਧ ਦੇ ਨਿਕਾਬ ਵਿੱਚ ਮੁੱਲਾਂ ਦੇ ਵੀ ਲਾਰੇ ਬੂਟੇ ਰੱਖ ਦੇ ਸਵਾਬ ਵਿੱਚ ਪ੍ਰਧਾਨ ਜੀ ਅੱਜ ਮੋਮਨਾ ਨੂੰ ਗਾਜਰ ਮੂਲੀ ਵਾਂਗੂ ਕੱਟਿਆ ਜਾ ਰਿਹਾ ਹੈ ਮਾਵਾਂ ਕੋਲੋਂ ਪੁੱਤਰ ਭੈਣਾਂ ਕੋਲੋਂ ਵੀਰ ਤੀਆਂ ਕੋਲੋਂ ਮਾਪੇ ਖੋ ਕੇ ਅਗਵਾ ਕਰਕੇ ਕਤਲ ਕੀਤੇ ਜਾ ਰਹੇ ਨੇ ਕਾਫਲਾ ਦੀਆਂ ਜੇਲਾਂ ਵਿੱਚ ਮੁਸਲਮਾਨ ਬਰਬਰੀਅਤ ਦਾ ਸ਼ਿਕਾਰ ਨੇ ਪੰਜਾਬੀ ਤੀ ਅਮਰੀਕੀ ਸਿਪਾਹੀਆਂ ਦਾ ਜ਼ੁਲਮ ਬਰਦਾਸ਼ਤ ਕਰ ਰਹੀ ਹੈ ਸਾਡੀ ਇੱਜ਼ਤਾਂ ਵਾਲੀ ਰੈਤਲ ਸਾਡਾ ਗੈਸਾਂ ਵਾਲਾ ਗੁੱਸੇ ਸਾਡੀ ਵਫਾਵਾਂ ਵਾਲੀ ਗੁੱਸੋ ਸਾਡੀ ਮੁਹੱਬਤ ਦੇ ਸਾਰੇ ਬੇਹਜਾਈ ਦੇ ਚੈਨਲਾਂ ਨੇ ਫਹਾਸ਼ੀ ਦੀ ਕੇਬਲ ਨੇ ਤੇ ਗੈਸੀ ਦੇ ਉਚਾੜਾ ਸਫੀ ਕਰ ਦਿੱਤੇ ਨੇ ਜਿੱਥੇ ਪਿਆਰ ਦੇ ਫੋਲੋ ਕੇ ਉੱਥੇ ਗੋਲੀ ਫਟਣ ਲੱਗ ਪਈ ਹੈ ਜਿੱਥੇ ਠੰਡੀਆਂ ਲਿਖੀਆਂ ਹਵਾਵਾਂ ਚ ਉੱਥੇ ਜ਼ੁਲਮ ਦੀ ਹਨੇਰੀ ਛੁੱਟਣ ਲੱਗ ਪਈ ਹੈ ਘਰ ਦੀ ਸੱਦਕ ਪੱਗਾਂ ਫੁੱਟਣ ਲੱਗ ਪਈ ਹੈ ਵੱਡਿਆਂ ਲਈ ਨੇ ਰੂਹ ਰਿਆਇਤਾਂ ਛੋਟੇ ਹੋਰ ਤਸੀਜੇ ਚੋਰਾਂ ਲਈ ਸਰਕਾਰ ਦੇ ਅੱਜ ਵੀ ਖੁੱਲੇ ਹੈ ਦਰੀਚੇ ਕਾਹਦੀ ਇਹ ਖੁਸ਼ਹਾਲੀ ਪਈ ਪੁੱਤਰ ਚੁਗਣ ਲਿਫਾਫੇ ਬੁੱਢਾ ਖੰਘੇ ਮੰਜੀ ਉੱਤੇ ਕੁੜੀਆਂ ਉਣਨ ਦਰੀਚੇ ਪ੍ਰਧਾਨ ਜੀ ਸਿੱਕੇ ਚੁਗਦੀਆਂ ਅਲਣ ਮੁਟਿਆਰਾਂ ਛੱਜੀ ਛੱਟ ਕੇ ਅਕਲ ਦੇ ਛਾਪੇ ਪਾ ਕੇ ਪਈ ਗੱਲ ਕਰਨ ਤੇ ਗੱਲ ਵਿੱਚ ਵਜ਼ਨ ਹੋਵੇ ਬਰਗਰ ਪਰਫਿਊਮ ਤੇ ਜੀਨ ਪਾਉਣ ਵਾਲੇ ਓਬਰ ਤੇ ਬੌਂਤਰ ਮੁਖੜੇ ਸੋਲ ਕਲੇਜੇ ਰੱਖਣ ਵਾਲੇ ਕੀ ਜਾਣਨ ਇਸ ਰੰਜ਼ ਨੂੰ ਵੀ ਸਾਨੂੰ ਸਾਡੇ ਵੱਡੇ ਮਾਰ ਗਏ ਅੰਨਿਓ ਤਰੀਖ ਦੇ ਵਰਕੇ ਖੋਲ ਕੇ ਵੇਖੋ ਪਾਕਿਸਤਾਨ ਬਣਨ ਤੋਂ ਲੈ ਕੇ ਹੁਣ ਤੀਕਰ ਕਿੰਨੀਆਂ ਹਕੂਮਤਾਂ ਆਈਆਂ ਤੇ ਗਈਆਂ ਭਾਰਤ ਵਾਲੇ ਆਖਦੇ ਨੇ ਅਸੀਂ ਤੇਰੀਆਂ ਤੋਤੀਆਂ ਨੀ ਬਦਲੀਆਂ ਜਿੰਨੀਆਂ ਇਹਨਾਂ ਨੇ ਹਕੂਮਤਾਂ ਬਦਲੀਆਂ ਪਰ ਇਹਨਾਂ ਨੇ ਫੈਸਲੇ ਜਿੱਤੀ ਜਾਂ ਕਾਸ਼ਤਾਂ ਦੇ ਮੇਜ਼ਾਂ ਤੇ ਹਰਾਈ ਵੱਡਿਆਂ ਨੇ ਇਕੱਤੇ ਸ਼ਾਦੀ ਕੱਚੀ ਗਵਾਈ ਇਹਨਾਂ ਵੱਡਿਆਂ ਨੇ 93,000 ਫੌਜੀ ਕੈਦ ਕਰਾਏ ਇਹਨਾਂ ਵੱਡਿਆਂ ਨੇ ਆਪਣੇ ਭਰਾ ਸਕੂਲੀਆਂ ਚੜਾਏ ਇਹਨਾਂ ਵੱਡਿਆਂ ਨੇ ਉਸ਼ਰ ਜ਼ਕਾਤ ਕਮੇਟੀਆਂ ਦੇ ਨਾਂ ਤੇ ਅਰਬਾਂ ਕਮਾਏ ਇਹਨਾਂ ਵੱਡਿਆਂ ਨੇ ਗਰੀਬਾਂ ਦੀਆਂ ਕੁੜੀਆਂ ਢਾ ਕੇ ਆਪਣੇ ਮਹਿਲ ਬਣਾਏ ਇਹਨਾਂ ਵੱਡਿਆਂ ਨੇ ਕੌਮ ਦੀ ਗੈਰਤ ਵੇਚ ਕੇ ਅਮਰੀਕਾ ਅੱਗੇ ਹੱਥ ਫਲਾਏ ਇਹਨਾਂ ਵੱਡਿਆਂ ਨੇ ਅਸੰਗਤ ਚ ਬਹਿ ਕੇ ਕੁਰਸੀਆਂ ਮੇਜ਼ ਚਲਾਏ ਇਹਨਾਂ ਵੱਡਿਆਂ ਨੇ ਕਾਰਗਲ ਦੀਆਂ ਚੋਟੀਆਂ ਤੋਂ ਗੰਦ ਕੀਤੇ ਕਰਾਏ ਇਹਨਾਂ ਵੱਡਿਆਂ ਨੇ ਆਟਾ ਤੇ ਖੰਡ ਗੈਸ ਕਰਾਏ ਇਹਨਾਂ ਵੱਡਿਆਂ ਨੇ ਦਰਿਆਵਾਂ ਦੇ ਪਾਣੀ ਗਵਾਏ ਇਹਨਾਂ ਵੱਡਿਆਂ ਨੇ ਇਸਲਾਮੀ ਤਾਲੀਮ ਨੂੰ ਰਾਜ ਕਰਨ ਦਾ ਆਖ ਕੇ ਆਪਣੇ ਬੱਚੇ ਅਮਰੀਕਾ ਪੜ੍ਹਾਏ ਇਹਨਾਂ ਵੱਡਿਆਂ ਨੇ ਆਪਣੇ ਮੁਲਕ ਦੀ ਬੋਲੀ ਛੱਡ ਕੇ ਅੰਗਰੇਜ਼ੀ ਨੂੰ ਰਾਜ ਕਰਾਇਆ ਇਹਨਾਂ ਵੱਡਿਆਂ ਨੇ ਤੇ ਹਰ ਦੂਏ ਚੌਥੇ ਸਾਲ ਇਲੈਕਸ਼ਨ ਤੇ ਡਰਾਮੇ ਰਚਾਏ ਇਹਨਾਂ ਵੱਡਿਆਂ ਨੇ ਤਦੀ ਮੈਂ ਇਹ ਆਖਣ ਤੇ ਮਜਬੂਰ ਹਾਂ ਵੀ ਸਾਨੂੰ ਸਾਡੇ ਵੱਡੇ ਮਾਰ ਗਏ ਸਾਵਾਂ ਦੇ ਵਿੱਚ ਫਿਕਰ ਦੇ ਲਾਂਬੂ ਜੁੱਸੇ ਪਰਥੂ ਪਾਉਂਦੇ ਨੇ ਦਿਲ ਦਰਿਆ ਵਿੱਚ ਸ਼ੋਭੇ ਚੀਕਣ ਜਿੰਦ ਬਲੇਟੇ ਪਾਉਂਦੇ ਨੇ ਇੱਕ ਨਿੱਕੇ ਜੇ ਖੱਗੇ ਦੇ ਲਈ ਅੱਜ ਬੰਦੇ ਕੁਰਲਾਉਂਦੇ ਨੇ ਹਰ ਇੱਕ ਚੀਜ਼ ਮਿਲਾਵਟ ਵਾਲੀ ਉੱਤੋਂ ਅਤ ਮਹਿੰਗਾਈ ਹੈ ਅੱਜ ਨਿਗਲੇ ਹਵਸ ਪਰਸਤਾ ਅੰਨੀ ਛੁਰੀ ਚਲਾਈਏ ਅੱਜ ਗਰੀਬ ਨੇ ਜਿਉਂਦੇ ਹੋਏ ਵਿੱਚ ਗਲਾਂ ਦੇ ਫਾਈਏ ਲੋਭਾਂ ਦੇ ਉਹ ਠੇਕੇਦਾਰੋ ਵੇਲੇ ਨੂੰ ਪਹਿਚਾਣ ਲਵੋ ਅੱਜ ਜ਼ਮੀਨ ਦੀ ਕਾਲਕ ਲਾ ਕੇ ਕੌਮ ਦਾ ਦਰਦ ਸਿਆਣ ਲਵੋ ਆਪਣੇ ਦੇਸ਼ ਦੀ ਸੋਹਣੀ ਧਰਤੀ ਹੀਰਾ ਮੋਤੀ ਜਾਣ ਲਵੋ ਆਖਰ ਕਦ ਤੱਕ ਕਮਰ ਗਰੀਬਾਂ ਧੁੱਪੇ ਇੰਝ ਕੁਰ ਲਾਣਾ ਏ ਡਿੱਗਰ ਤੇ ਦਿਨ ਗਿਆ ਮੁਹੰਮਦ ਔੜਤ ਨੂੰ ਡੁੱਬ ਜਾਣਾ ਏ ਰੱਬ ਰੱਖੇ